ਵੀਗੋ ਨਹੀਂ ਹੁੰਦੀ ਐਟੀਟਿਊਡ ਹੁੰਦਾ ਆ, ਜੱਟਾਂ ਵਾਲਾ ਕੰਮ ਥੋੜਾ ਰੂਡ ਹੁੰਦਾ ਆ। ਮਾਰਦਾ ਆ ਝੂਠ ਕਰੇ ਹੇਰਾ ਫੇਰੀਆਂ, ਚੇਂਜ ਉਦੋਂ ਜੱਟਾਂ ਵਾਲਾ ਮੂਡ ਹੁੰਦਾ ਆ। ਉਹ ਜਣਾ ਖਣਾ ਖੁਦ ਨੂੰ ਸਟਾਰ ਸਮਝੇ, ਪੀਲੂ ਰਾਗ ਵਿੱਚ ਵੇਖ ਲਈ ਗਵਾਉਂਦਾ ਉਹਨਾਂ ਤੋਂ, ਬੈਠ ਕੇ ਲੌਬੀ 'ਚ ਵੇਖੀ ਕੰਨ ਫੜਦੇ, ਯਾਰ ਤੇਰਾ ਮੁਜਰਾ ਕਰਾਉਂਦਾ ਉਹਨਾਂ ਤੋਂ। ਗੋਲ ਗੱਪਿਆਂ ਦਾ ਲਿਆਣਾ ਸਵਾਦ ਜੱਟ ਨੇ, ਜੇਲਾਂ ਵਿੱਚੋਂ ਲੈ ਆ ਸਵਾਦ ਬੱਲਿਆ। ਵੀਟ ਦੇ ਖੇਤਾਂ 'ਚ ਵਾਰਦਾਤ ਕੀਤੀ ਸੀ, ਹੁਣ ਉੱਥੇ ਲੱਗਿਆ ਕਮਾਦ ਬੱਲਿਆ।